प्लीज़ कुड़ियां ते बच्चे इस वीडियो तो दूर रहन क्योंकि इहदे विच गालां भी कढ़ियां जा सकदियां, इस करके इह वीडियो नूं बिल्कुल ना वेखियो। ਕੁਛ ਮੈਂ ਲੋਕ ਵੇਖੇ ਕਹਿੰਦੇ ਆਪਣੀਆਂ ਜਨਾਨੀਆਂ ਵਿਖਾ ਵਿਖਾ ਤੋਂ ਹੀ ਫੇਮਸ ਹੁੰਦੇ ਜੇ। ਠੀਕ ਹੈ, ਤੁਸੀਂ ਸਾਰੇ ਜਣੇ ਪਹਿਲਾਂ ਤਾਂ ਆਹ ਵੀਡੀਓ ਮੇਰੀ ਆ, ਸੁਣਿਓ ਧਿਆਨ ਨਾਲ। ਛੱਡਦਾ ਨਹੀਂ ਹੱਥ ਤੇਰਾ, ਅੱਬਾ ਜੋ ਜੱਕਰ ਆਉਂਗੀ ਹੈਵਨ ਦਿਖਾਉਂਗੀ। ਕੁੜੀਆਂ ਦੀ ਲਾਈਫ ਕਿੰਨੀ ਔਖੀ ਆ, ਕਹਿਣ ਨੂੰ ਜੋ ਮਰਜ਼ੀ ਆ, ਉੱਚਾ ਦਰਜਾ ਦੇਣਾ ਚਾਹੀਦਾ ਆ। ਹਾਏ ਗਾਇਸ, ਤੋਂ ਪਹਿਲੇ ਆਪ ਮੇਰਾ ਅੱਜ ਕੱਲ ਲੁੱਕ ਦੇਖ ਲਓ। सत श्री अकाल सारे भरावान, अज की जी वीडियो है वो तुम देख ही लिया ना ट्रेलर विच कि जिन्होंने अज तक प्लीज़ सबसक्राइब नहीं ना किया चैनल, पहला सबसक्राइब कर लो यार, कर लो ही यार, की यार वीडियो वेख लेंगे तुम तो यार उन्हू ती मतलब लाल बटन प्रेस तो करना कर दो यार, और इन्नी मेहनत कर रहे हैं यार थोड़े सामने की आप माड़ा काम कर रहे हैं, दसो की माड़ा काम कर रहे हैं। गंद पाने वाले के खिलाफ बोलने नहीं डे है ना, कोई नजायज़ तो मतलब कोई ना मतलब अज तक नजायज़ दसो जो कि नजायज़ की है, इस समाज रह रहे हैं, इस कल्चर में प्यार करते हैं, तो जो गंद खिलाफ बोल रहे हैं तो की माड़ा कर रहे हैं, कुछ तो चंगा काम कर रहे हैं ना, और मरना सारे ने, मरना एक दिन सारे ने, कुछ चंगा काम करके मरीए, कोई कोई याद करेगा कि कोई ए मुद्दे पर भी बोलते ही बई, इतने इंस्टाग्राम से नच के चल जाओगे की किन्ने याद करना, इतने टूए हिलाने वाले किसी ने नहीं देखना, किसी ने नहीं पूछना बाद चो, इस करके जिहड़ा कोई चंगा काम कर रहा समाज लई, मेरा कल्ले दा नहीं तुहाडा भी समाज आ, तुहाडे घरां च भी बच्चे है, तो उन्हां आने वाले बच्चों लई अगे जिहड़ी जनरेशन जल्दी कॉपी करती है हर चीज़ नूं, वह मतलब गंदे रस्तियां ते ना तुर पैन, उन्हां दे खिलाफ जिहड़े गंद पा रहे हैं उन्हां दे खिलाफ बोल रहे हैं, तो प्लीज़ सपोर्ट करो यार, तो आने वाला वो टाइम भी बड़ी जल्दी जो आ जे बलॉगर बलागर जोड़े अजक जनानी दस महकमा आ बुंड दस महकमा टूआ हिलाने वाले मम्मे दिखाने वाली इन का भी टाइम थोड़ा ही है, ये इन्हों हूँ किसी ने नहीं पुछना, अक गए लोग, इस करके चंगी चीज़ में सपोर्ट करो। मैं नहीं कहता मेरे वीडियो मतलब वेख के तुम चंकी लगती है तो ठीक है, लाइक करो शेयर करो, पर मैं नहीं कहता कि कला मैनू जे होर भी चंगे भरा बड़े वधिया कंटेंट आ जिन्हें समाज लिय कल्चर लिय बोल रहे हैं उन्होंने भी सपोर्ट करो, तो वीडियो करते हैं शुरू, ज़्यादा लंबी ना हो जाए, इस करके वीडियो नू पूरी देखनी स्किप ना करो, एक बार फिर तो चैनल जरूर सबसक्राइब कर लियो। रोमी का सुभाव बड़ा गर्म है, सोशल मीडिया यार ब्लॉगर बड़ा गंद पाउंदे आ, और मैनू जिथों तक लगता तू ओही है ना जिहड़ी ढेर तो उड़ के मक्खी इधर उधर फिरदी है जिहड़ी, मक्खी तो फेमस हुई ही तू तू ओही है ना, मक्खी तो फेमस हुई ना, तो मैनू ए नहीं समझ आती कुछ कुड़ियां दी ना मतलब इको ही सोच होंदी है जां इन्हां दा इको ही गोल हुंदा आ कि जदों विआह हो जाएगा तो आपां बस ना इंस्टा मतलब इंस्टा ते यूट्यूब ते बस आपां हुण अपने बंदे नाल वीडियो बनाने करने ब्लॉग बनाने करने है, ओहो जिहा तुहानू पता मिल जांदा, ये बड़ी अच्छी बात कही है, ओहो जिहा तुहानू बंदा मिल जांदा जिहड़ा मतलब कि आप पिछे कैमरा फड़ के तुहानू गां गां कर हटदा, और ज़्यादातर मैं यूट्यूब ते इंस्टाग्राम पंजाब च जिन्ने अपने ब्लॉगर है ना मैं ज़्यादातर वेखिए सरदार ही ने, और पग्गां बनियां ते जनानियां दस रहे ने, बात सही है ज़्यादातर ब्लॉगर मैं तुसी सर्च करके देख लियो, ज़्यादातर मैं ब्लॉगर उही वेखे जिहड़े मतलब पग्गां बनियां दाड़े रखे है ते जनानियां नूं दस रहे है, ते बाद चो की कहणगे जी आप पहलां कहणगे वी आ वेखो जनानी मेरी किदां लग रही है, ते बाद चो जे कोई कमेंट करके दस दे वी हुण तू ही पुछदे हो तो दसना ही है भी किदां दी लग रही है, तो फिर अगो कहणगे सानू माड़ा बोल दे, वाह वेखो भैन चो सेंस वेखो कि कोई बनदी सन, तो ये जनानी दस रहे हो तो तुम लोगों को पुछ रहे हो साडे को ऑडियंस को पुछ रहे हो कि किदां दी लग रही है, तो अगले हिसाब नाल अपने नाल दस देंदे आ जो उहदा जो उहनां नूं चंगा लगदा उह दस देंदे आ भी आ वधिया दा जां घटिया दा पिछों गांह नूं आ जां गांह नूं आ पछाण नूं आ कुछ भी, फिर तुहानूं मतलब कि मिर्चां लग जांदियां तुहाडी बुंड च, फिर तुसीं चीकदे हो, फिर तुसीं मतलब आ जांदे उत्थे मतलब अपनी सच्चाई सामने रखन लोकां दे, सानूं माड़ा बोलदे आ रोस्टर, रोस्टर ते सच बोलदे आ, तुसीं ते गंद पाया था कुछ ब्लॉगरां ने, तुहानूं ते भैन चोद आ जा के मतलब जनानी दे सिर तों ही ते मतलब घर चल रहे आ, उदां मैनूं जिस तक लगता जिहड़ा ब्लॉगर आ कल्ला एक दो चार दिन वीडियो बना के पा के दसे जे व्यू आंदे आ, अरे बाप रे ये तो धोती खोल रहा है जनानी दे सिर तों
ਉਹਦਾ ਟੂਆ ਦਿਖਾ ਕੇ ਉਹਦੇ ਮਤਲਬ ਵੀ ਮੰਮੇ ਦਿਖਾ ਕੇ ਵਿਊਜ਼ ਤਾਂ ਤੁਹਾਨੂੰ ਉਸੇ ਚੀਜ਼ ਦੇ ਆਣੇ ਆ, ਹੋਰ ਕਿਸ ਚੀਜ਼ ਦੇ ਆਣੇ ਆ? ਹੋਰ ਤਾਂ ਤੁਹਾਡੇ 'ਚ ਕੋਈ ਟੈਲੈਂਟ ਨਹੀਂ ਹੈ, ਹੋਰ ਤਾਂ ਤੁਹਾਡੇ ਬੰਦਿਆਂ 'ਚ ਕੋਈ ਟੈਲੈਂਟ ਨਹੀਂ ਹੈ ਵੀ ਜਿਹੜਾ ਉਹ ਚੀਜ਼ ਉੱਥੇ ਦੱਸਦੇ ਅਤੇ ਵਿਊ ਆ ਜਾਣ। ਵਿਊ ਤਾਂ ਆਉਂਦੇ ਜਨਾਨੀਆਂ ਦੀਆਂ ਬੁੰਡਾਂ ਦਿਖਾ ਕੇ, ਮੰਮੇ ਦਿਖਾ ਕੇ, ਹੋਰ ਕਾਹਦੇ ਵਿਊ ਆਉਣੇ ਆ ਤੁਹਾਨੂੰ? ਕੋਈ ਸ਼ਰਮ ਕਰੋ ਕੋਈ। ਤੁਸੀਂ ਬਾਅਦ 'ਚੋਂ ਆ ਜਾਂਦੇ ਉੱਥੇ ਲੋਕਾਂ ਦੇ ਮਤਲਬ ਵਿਊ ਲੈਣ ਵੀ ਆਹ ਨੂੰ ਮਾੜਾ ਬੋਲਦੇ ਆ, ਲੱਖ ਦੀ ਲਾਹਨਤ ਹੈ। ਆ ਜਿਹੜੇ ਮਤਲਬ ਪੱਗਾਂ ਕਈਆਂ ਨੇ ਬੰਨੀਆਂ ਜਿਹੜੇ ਆਹ ਜਿਹੜੇ ਵਿੱਚ ਬਲੌਗਰ ਬਣੇ ਆ, ਜਨਾਨੀ ਦੱਸ ਰਹੇ, ਵੇਖੋ ਜਨਾਨੀ ਘਰ ਦੀ ਇੱਜ਼ਤ ਅਤੇ ਲੋਕਾਂ ਨੂੰ ਦਿਖਾ ਰਹੇ, ਲੱਖ ਦੀ ਲਾਹਨਤ ਹੈ ਭੈਣ 'ਚ। ਉਹਨਾਂ ਨਾਲੋਂ ਜ਼ਿਆਦਾ ਗੰਦ ਨਾ ਰੋਸਟਰ ਪਾਉਣ ਡਏ ਆ, ਵਲੌਗਰਾਂ ਨਾਲੋਂ ਜ਼ਿਆਦਾ ਗੰਦ। ਉਹਨਾਂ ਦੀ ਵੀਡੀਓ 'ਚ ਆ ਕੇ ਵੇਖੋ, ਤੁਹਾਨੂੰ ਹੈੱਡਫੋਨ ਲਾ ਕੇ ਵੇਖਣੀਆਂ ਪੈਣੀਆਂ, ਠੀਕ ਆ, ਕੰਨਾਂ ਦੇ ਵਿੱਚ। ਲਓ ਦੱਸੋ, ਫੜ ਲਓ ਲੁੱਲ। ਇਹਦੇ ਮੈਂ ਪਹਿਲਾਂ ਹੀ ਕਹਿ ਦਈਦਾ ਵੀਡੀਓ 'ਚ, ਜਿਹੜੇ ਵੀ ਰੋਸਟਰ ਹੈ ਜਾਂ ਮੇਰੀ ਗੱਲ ਕਰ ਲਓ, ਮੈਂ ਤਾਂ ਉਹ ਵੀਡੀਓ ਦੇ ਵਿੱਚ ਪਹਿਲਾਂ ਹੀ ਬੋਲ ਦਿੰਦਾ ਹਾਂ, ਜਿੱਦਾਂ ਆਹ ਵੀਡੀਓ 'ਚ ਵੀ ਬੋਲਿਆ ਸੀ ਕਿ ਬੱਚੇ ਅਤੇ ਭੈਣਾਂ ਜਿਹੜੀਆਂ ਕੁੜੀਆਂ ਵੀਡੀਓ ਨਾ ਦੇਖਿਓ। ਅਤੇ ਜਦੋਂ ਪਹਿਲਾਂ ਵਿੱਚ ਬੋਲ ਦਿੱਤਾ ਹੁੰਦਾ ਵੀ ਇਹ ਵੀਡੀਓ ਨਾ ਦੇਖਿਓ, ਵਿੱਚ ਗਲਤ ਬੋਲਿਆ ਜਾ ਸਕਦਾ, ਅਤੇ ਫਿਰ ਇੱਥੇ ਲੁੱਲ ਲੈਣ ਆਉਂਦੇ ਬੰਦਾ ਪੁੱਛੇ ਇਹੋ ਜਿਹਾ ਨੂੰ ਜਿਹੜੇ ਫਿਰ ਵੀ ਵੇਖਦੇ ਆ। ਤੂੰ ਜਿਨ੍ਹਾਂ ਵੱਲੋਂ ਕਹਿ ਰਹੀ ਹੈ ਵੀ ਰੋਸਟਰ ਸਾਡੇ ਬਲੌਗਰਾਂ ਨਾਲੋਂ ਜ਼ਿਆਦਾ ਗੰਦ ਪਾਉਂਦੇ ਆ, ਅਤੇ ਉਹਨਾਂ ਨੇ ਪਹਿਲਾਂ ਲਿਖ ਕੇ ਵੀ ਬਕਾਇਦਾ ਬੋਲਿਆ ਵੀ ਹੁੰਦਾ, ਉਹ ਤਾਂ ਫਿਰ ਆਪ ਲੋਕ ਫਿਰ ਲੁੱਲ ਲੈਣ ਆਉਂਦੇ ਆ, 'ਚ ਕੀ ਕਸੂਰ ਆ ਸਾਡਾ? ਉਹਨਾਂ ਦੀ ਵੀਡੀਓ 'ਚ ਆ ਕੇ ਵੇਖੋ, ਤੁਹਾਨੂੰ ਹੈੱਡਫੋਨ ਲਾ ਕੇ ਵੇਖਣੀਆਂ ਪੈਣੀਆਂ, ਠੀਕ ਆ, ਕੰਨਾਂ ਦੇ ਵਿੱਚ। ਹੈੱਡਫੋਨ ਲਾ ਕੇ ਸੁਣੀ ਕੰਨਾਂ 'ਚ, ਅਤੇ ਉਹ ਟੂਏ 'ਚ ਮੋਰੀ ਦੇ ਵਿੱਚ ਪਾਈਦਾ, ਉਹਦਾ ਜਿਹੜਾ ਇਹਦਾ ਇਹ ਜਿਹੜੀ ਚੀਜ਼ ਹੈ ਇਹ ਵੇਲੇ ਇਹ ਵਾਲੀ ਕੰਨਾਂ 'ਚ ਹੀ ਦੇਣੀ, ਉਹ ਟੂਏ ਦੀ ਮੋਰੀ 'ਚ ਦੇਣੀ ਹੈ ਜਿਹੜੀ। ਬੰਦ ਕਰੋ ਹੱਥ ਜੋੜ ਕੇ। ਮੈਂ ਪਹਿਲਾਂ ਕਦੀ ਤੇਰੀ ਵੀਡੀਓ ਨਹੀਂ ਬਣਾਈ, ਪਰ ਜਿਹੜੀਆਂ ਤੂੰ ਗੱਲਾਂ ਕਹੀਆਂ ਨਾ, ਕੁਛ ਗੱਲਾਂ ਚੰਗੀਆਂ ਨਹੀਂ ਲੱਗੀਆਂ ਮੈਨੂੰ, ਚੰਗਾ ਨਹੀਂ ਲੱਗਿਆ, ਮੈਂ ਤਾਂ ਕਰਕੇ ਤੈਨੂੰ ਜਵਾਬ ਦਿੱਤਾ। ਇਹ ਪਹਿਲੀ ਅਤੇ ਲਾਸਟ ਵੀਡੀਓ ਲਾ ਲਾ ਤੇਰੇ 'ਤੇ ਵੀ ਅੱਗੇ ਤੋਂ ਸੋਚ ਸਮਝ ਕੇ, ਬਲੌਗਰਾਂ ਨੇ ਅਤੇ ਰੋਸਟਰਾਂ ਨੇ ਦੋਨਾਂ ਦੇ ਵਿੱਚੋਂ ਕਿੰਨੇ ਜ਼ਿਆਦਾ ਗੰਦ ਪਾਇਆ, ਹੁਣ ਤੂੰ ਆਪ ਸੋਚ ਲਈਆਂ ਵੀਡੀਓ ਵੇਖ ਕੇ, ਠੀਕ ਹੈ? ਠੀਕ ਹੈ। ਜਿਹੜੇ ਬਲੌਗਰ ਆ, ਜਨਾਨੀ ਤੋਂ ਬਿਨਾਂ ਬੰਦਾ ਵੀਡੀਓ ਬਣਾ ਕੇ ਚਲਾ ਕੇ ਦੱਸ ਦੇ ਕੋਈ, ਐਡੀ ਤਾਂ ਸੋਹਣੀ ਬੂਥੀ ਕਿਤੇ ਹੈ ਨਹੀਂ ਇਹਨਾਂ ਦੀ, ਜਿਹੜੀ ਕਿਤੇ ਮਤਲਬ ਬਹੁਤ ਮਤਲਬ ਲੋਕਾਂ ਨੇ ਵੇਖ ਵੇਖ ਕੇ ਅਤੇ ਲਾਈਕ ਸ਼ੇਅਰ ਕਰਨੀ ਆ ਵੀ ਵਾਹ ਕਿੰਨਾ ਸੋਹਣਾ। ਉਹ ਬਲੌਗਰਾਂ ਜਿਹੜੇ ਆ ਨਾ, ਉਹ ਜਨਾਨੀ ਦਿਖਾ ਕੇ ਧੂਆ ਦਿਖਾ ਕੇ ਹੀ ਵੀਡੀਓ ਚੱਲਣ ਵਾਲੀ ਆ, ਹੋਰ ਉਹਨਾਂ ਦੇ ਪੱਲੇ ਕੁਛ ਨਹੀਂ ਆ, ਇਕੱਲਾ ਬੰਦਾ ਵੀਡੀਓ ਬਣਾ ਕੇ ਦੱਸੇ। ਜਿਹੜੇ ਰੋਸਟਰ ਆ ਨਾ, ਫਿਰ ਵੀ ਆਪਣੇ ਬਲਬੂਤੇ 'ਤੇ ਇਕੱਲੇ ਆਪਣੇ ਮਤਲਬ ਇਕੱਲੇ ਨੇ, ਇਕੱਲਾ ਇਕੱਲਾ ਰੋਸਟਰ ਜਿਹੜਾ ਜਿੰਨੇ ਵੀ ਆ, ਫਰੈਸ਼ੀ ਕੈਨੇਡੀਅਨ ਹੈ ਨਾ, ਜਾਂ ਮਤਲਬ ਲਾ ਲਓ ਤੁਸੀਂ ਇਟਲੀ ਵਾਲਾ ਬਾਈ, ਹੋਰਾਂ ਦੀ ਨਹੀਂ ਮੈਂ ਗੱਲ ਕਰਦਾ ਕਿਸੇ ਦੀ, ਵੀ ਦੋਗਲੇ ਵੀ ਹੈ ਵਿੱਚ ਕਈ, ਪਰ ਜਿਹੜੇ ਜਿਹੜੇ ਬੰਦੇ ਵਧੀਆ ਉਹਨਾਂ ਦੇ ਮੈਂ ਨਾਂ ਲੈ ਲਿਆ। ਆਪਣੇ ਭਾਅ ਜੀ ਬਟਾਲੇ ਵਾਲੇ ਸੁਰਿੰਦਰ ਭਾਅ ਜੀ, ਜਿਹੜੇ ਸਮਾਜ ਦੇ ਪ੍ਰਤੀ ਗੱਲ ਕਰਦੇ ਆ, ਜਿਨ੍ਹਾਂ ਦੀ ਗੱਲ 'ਚ ਵਜਨ ਹੈ, ਸੱਚ ਬੋਲਦੇ ਆ। ਬਾਕੀ ਬਲੌਗਰ ਜਿਹੜੇ ਆ, ਉਹਨਾਂ ਦਾ ਸਾਰਿਆਂ ਨੂੰ ਪਤਾ ਵੀ ਉਹਨਾਂ ਦੀ ਔਕਾਤ ਕੀ ਹੈ, ਉਹ ਕਿੰਨੇ ਕੁ ਯੋਗੇ ਆ, ਕਿੰਨੀ ਕੁ ਉਹਨਾਂ ਦੇ ਵਿੱਚ ਟੈਲੈਂਟ ਆ ਵੀ ਆਪਣੀ ਜਨਾਨੀ ਤੋਂ ਬਿਨਾਂ ਵੀਡੀਓ ਬਣਾ ਕੇ ਦੱਸੋ, ਚੱਲ ਆ ਕੇ ਦੱਸੋ। ਹੈ ਜੀ, ਬਲੌਗਰਾਂ ਨਾਲੋਂ ਜ਼ਿਆਦਾ ਕਹਿੰਦੇ ਰੋਸਟਰ ਬੋਲਦੇ ਆ, ਹੈੱਡਫੋਨ ਲਾ ਕੇ ਸੁਣਨੀ ਪੈਂਦੀ ਹੈ ਮੋਰੀ 'ਚ। ਸਾਰਿਆਂ ਨੇ ਵੀਡੀਓ 'ਤੇ ਸੌਂਗ ਸੁਣੀ ਵੀ ਲਿੱਤਾ, ਅਤੇ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਵੀ ਜੋ ਵੀ ਵੀਡੀਓ ਦਾ ਇਸ਼ੂ ਬਣ ਰਿਹਾ, ਅਤੇ ਕਾਫੀ ਜਣੇ ਮੈਨੂੰ ਰਿਪਲਾਈ ਪਾਏ ਨੇ, ਉਹਨਾਂ ਨੂੰ ਕਹਿ ਦੇਣਾ ਚਾਹੁੰਦੀ ਹਾਂ ਮੈਂ ਵੀ ਆਲਰੇਡੀ ਮੈਂ ਸ਼ੂਟਿੰਗ ਕੀਤੀ ਹੋਈ ਹੈ, ਉਸ ਤੋਂ ਅੱਗੇ ਕੁਛ ਵੀ ਨਹੀਂ ਹੈਗਾ। ਹੁਣ ਆ ਗਈ ਹੈ ਸਫਾਈ ਦੇਣ ਕਿ ਇਹ ਵੀਡੀਓ ਪੂਰੀ ਵੇਖੋ, ਭਾਵੇਂ ਮੇਰੀ ਹੈ ਪਰ ਮੇਰਾ ਦੇ ਵਿੱਚ ਕਹਿਣ ਦਾ ਮਤਲਬ ਵੀ ਮੈਂ ਗਲਤ ਨਹੀਂ ਹੈ। ਅੱਛਾ, ਲੋਕਾਂ ਨੂੰ ਤੂੰ ਬੜਾ ਗਿਆਨ ਚੋਦਣਾ ਦੱਸਦੀ ਰਹੀ ਹੈ ਨਾ, ਗਿਆਨ ਚੋਦਦੀ ਰਹੀ ਹੈ ਤੂੰ ਵੀ ਇੱਦਾਂ ਨਹੀਂ ਕਰੀਦਾ, ਧੀਆਂ ਜਿਹੜੀਆਂ ਆ ਸਕੂਲਾਂ 'ਚ ਭੇਜਦੇ ਆ ਮਾਂ ਪਿਓ, ਤੁਹਾਨੂੰ ਪੜ੍ਹਨ ਲਿਖਣ ਲਈ ਭੇਜਦੇ ਆ, ਤੁਸੀਂ ਇੱਥੇ ਆਸ਼ਕੀ ਕਰਦੀਆਂ ਜੇ ਨਸ਼ੇ, ਅਤੇ ਹੁਣ ਆਪਣੀ ਇਹ ਵੀਡੀਓ ਆ ਗਈ ਸਾਹਮਣੇ, ਅਤੇ ਹੁਣ ਬੋਂਡੀ ਪਾਰਟ ਗਈ ਹੈ, ਮਤਲਬ ਕੀ ਕਹਿ ਰਹੀ ਹੈ ਸਫਾਈ ਦੇ ਵਿੱਚ, ਸੁਣਿਓ ਜਰਾ। ਵੀ ਓਨਲੀ ਮੈਂ ਸ਼ੂਟਿੰਗ ਕੀਤੀ ਹੋਈ ਹੈ, ਉਸ ਤੋਂ ਅੱਗੇ ਕੁਛ ਵੀ ਨਹੀਂ ਹੈਗਾ। ਇਹ ਜੀ ਸ਼ੂਟਿੰਗ ਹੈ, ਇਹ ਕਿਹੜੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ, ਨਾਲੇ ਵਰਦੀ ਪਾ ਕੇ ਕਿਹੜੀ ਸ਼ੂਟਿੰਗ ਚੱਲਦੀ ਪਈ ਹੈ, ਕਿਹੜੀ ਸ਼ੂਟਿੰਗ ਹੈ, ਕਿਹੜੀ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ ਵਰਦੀ ਪਾ ਕੇ ਸਕੂਲ ਦੀ, ਉਹ ਵੀ ਮਤਲਬ ਤੂੰ ਕੌਣ ਹੈ, ਤੂੰ ਹੈ ਕੌਣ ਹੈ, ਤੂੰ ਰਿਤੀ ਜੰਟ ਹੈ, ਤੂੰ
ਕਵਣਾ ਤੂੰ ਕਿਹੜੀ ਐਕਟਰ ਆ ਤੂੰ? ਤੇਰੀ ਜਿਹੜੀ ਸ਼ੂਟਿੰਗ ਚੱਲਦੀ ਬੜੀ ਜ਼ਰੂਰੀ, ਵਰਦੀ ਲਾਹਣ ਦਾ ਵੀ ਟਾਈਮ ਨਹੀਂ ਮਿਲਿਆ ਤੇਰੀ, ਇੰਨੀ ਅਰਜੈਂਟ ਸ਼ੂਟਿੰਗ, ਇੰਨੀ ਜ਼ੋਰ ਦੀ ਸ਼ੂਟਿੰਗ ਆਈ ਦੀ ਜਿਹੜੀ, ਤੇਰਾ ਮਤਲਬ ਹੁਣ ਮੌਕੇ ਤੇ ਹੀ ਸ਼ੂਟ ਹੋਣਾ ਸੀ ਤੇਰਾ। ਜਿਹੜੇ ਮੇਰੇ ਐਂਟੀ ਨੇ ਜਾਣ ਬੁੱਝ ਕੇ ਮੈਨੂੰ ਰਿਪਲਾਈ ਪਾਏ, ਮੈਂ ਉਹਨਾਂ ਨੂੰ ਰਿਪਲਾਈ ਕਿਉਂ ਨਹੀਂ ਕਰ ਰਹੀ? ਕਾਫੀ ਇਹਨਾਂ ਦੇ ਮੈਸੇਜ ਆ ਰਹੇ ਨੇ, ਮੈਂ ਉਹਨਾਂ ਨੂੰ ਰਿਪਲਾਈ ਤਾਂ ਨਹੀਂ ਕਰ ਰਹੀ ਕਿਉਂਕਿ ਉਹ ਕਿਹੜਾ ਮੇਰੇ ਤੋਂ ਜੈਲਸ ਫੀਲ ਕਰਦੇ ਆ, ਜਾਂ ਉਹਨਾਂ ਨੂੰ ਕਿਹੜਾ ਕੋਈ ਦਿੱਕਤ ਹੈ? ਬਸ ਇੱਕ ਫੇਮ ਵਾਲਾ ਕੀੜਾ ਬੜਿਆ ਹੋਇਆ ਜਿਹੜਾ। ਹਾਂ ਜੀ, ਮੇਰੇ ਤੋਂ ਜੈਲਸ ਫੀਲ ਕਰਦੇ ਆ ਲੋਕਾਂ ਜਿਹਾ ਫੇਮ ਵਾਲਾ ਕੀੜਾ, ਤੇ ਤੇਰੇ ਕਿਹੜੇ ਤੇਰੀ ਬੁੰਡ 'ਚ ਕਿਹੜਾ ਕੀੜਾ ਉਹ ਵੀ ਦੱਸਦੇ ਇਹਨੂੰ, ਤੇਰੇ ਕਿਹੜੇ ਕੀੜਾ ਬੁੰਡ 'ਚ, ਉਹ ਕਿਹੜਾ ਫੇਮ ਵਾਲਾ ਕੀੜਾ ਨਹੀਂ ਉਹ, ਹੈਂ ਤੇ ਚ ਆਈ ਵੱਡੀ ਰਿਪਲਾਈਆਂ ਦੇਣ ਲੋਕਾਂ ਨੂੰ। ਉਹ ਬਹਿ ਜਾ ਘਰ ਟੇਕੇ, ਠੀਕ ਹੈ, ਕੋ ਪੜ੍ਹ ਲਾ ਦੋ ਜਮਾਤਾਂ ਜੇ ਹੋਰ, ਪਲੱਸ ਟੂ ਕਰ ਲਾ। ਕਿੱਡੀ ਲੱਗੀ ਦੀ ਆਸ਼ਕੀ ਭਾਜੀ ਸਕੂਲ ਦੇ ਵਰਦੀ ਪਾ ਕੇ ਹੀ ਲੋਕਾਂ ਨੂੰ ਸਮਝਾਉਣ ਦੀ, ਅਤੇ ਮੈਂ ਤੈਨੂੰ ਮੈਂ ਲੋਲ ਦੇ ਰਿਹਾ ਨਾ, ਮੈਂ ਤੈਨੂੰ ਮੈਂ ਦੱਸਣ ਡਿਆ, ਹੁਣ ਮੈਂ ਦੁਬਾਰਾ ਨਾ ਕਿਤੇ ਪਤਾ ਵੀਡੀਓ ਵੂਡੀਓ ਪਾ ਕੇ ਸਫਾਈਆਂ ਦੇਈ ਹੁਣ, ਅਤੇ ਮੈਨੂੰ ਜੇ ਕੋਈ ਆ ਗਿਆ ਨਾ ਰਿਪਲਾਈ, ਮੈਂ ਦੇ ਦੇਣਾ ਫਿਰ ਤੈਨੂੰ ਪੂਰਾ ਹੀ ਲੋਲ। ਲਾਈਫ ਮੇਂ ਲੈ ਲੈ ਥੋੜਾ ਰਿਸਕ, ਆਈ ਵਾਂਟ ਤੇਰਾ ਇਸ਼ਕ। ਸਭ ਪਤਾ ਚੱਲਣ ਡਿਆ ਕਿਹੜੀ ਚੀਜ਼ ਵੇਖ ਕੇ ਤੁਸੀਂ, ਮਤਲਬ ਬਸ ਇਹੋ ਚੀਜ਼ ਤਾਂ ਦਿਖਾਉਣੀ ਇਹਨਾਂ ਨੇ, ਇਹੋ ਚੀਜ਼ ਦਿਖਾ ਦਿਖਾ ਕੇ ਤਾਂ ਵਿਊਜ਼ ਆਉਣੇ, ਅਤੇ ਇਹਨੂੰ ਨਹੀਂ ਕੁੜੀਆਂ ਨੇ ਕੁਛ ਕਹਿਣਾ, ਉਦੋਂ ਮੂੰਹ 'ਚ ਜ਼ੁਬਾਨ ਹੀ ਨਹੀਂ, ਕਹਿਣਾ ਕੀ ਕਿਸੇ ਨੇ, ਕਿਹੜੀ ਕੁੜੀ ਨੇ ਕਹਿਣਾ ਕਿਹਾ ਨਾ। ਔਰ ਜੇ ਕਿਸੇ ਮੁੰਡੇ ਨੇ ਕੱਛਾ ਪਾਏ ਦੇ ਵੀ ਲੁੱਲ ਦਿਖ ਗਿਆ ਵਿੱਚੋਂ, ਅਤੇ ਫਿਰ ਕੁੜੀਆਂ ਨੇ ਪਤਾ ਕੀ ਕਹਿਣਾ, ਤੇਰੇ ਘਰ ਮਾਂ ਭੈਣ ਨਹੀਂ, ਫਿਰ ਕੁੜੀਆਂ ਦੀ ਪਤਾ ਕਿੱਥੋਂ ਜ਼ੁਬਾਨ ਆ ਜਾਣੀ ਹੈ, ਫਿਰ ਬੜਾ ਮਤਲਬ ਲੋਕਾਂ ਨੇ ਕਹਿਣਾ ਵੀ ਕੀ ਗੱਲ ਤੈਨੂੰ ਸ਼ਰਮ ਨਹੀਂ ਹੈਗੀ, ਤੂੰ ਇਉਂ ਕਰ ਰਿਹਾ ਜਿਉਂ ਕਰ ਰਿਹਾ ਤੂੰ ਦਿਖਾ ਰਿਹਾ, ਹੈ ਨਾ, ਜੇ ਲੁੱਲ ਦਿਖ ਗਿਆ ਮਾੜਾ ਜਿਹਾ ਵੀ ਬਸ। ਅਤੇ ਇਹ ਇਸ ਭੈਣ ਚੋਦ ਕੁੱਤੀ ਦੀ ਜੰਮੀ ਦੀ ਹੈ ਜਿਹੜੀ, ਇਹ ਗਸ਼ਤੀ ਦੀ ਬੱਚੀ ਦੇਖੋ, ਬਸ ਆਪਣੇ ਮੰਮੇ ਦਿਖਾ ਦਿਖਾ ਕੇ ਲਮਕੇ ਦੇ, ਉਹ ਵੀ ਭੈਣ ਚੋਦ, ਇਹਨੂੰ ਕਿਤੇ ਨੰਗਾ ਕੀਤਾ ਹੋਇਆ ਨਾ, ਅਤੇ ਇਹਦੇ ਮੰਮੇ ਪਤਾ ਕਿੱਥੇ ਗੋਡਿਆਂ ਨਾਲ ਲੱਗ ਜਾਣੇ ਜਾ ਕੇ। ਕਿਹੜੇ ਲੁੱਕ ਦਿਖਾਉਣ ਦੀ ਗੱਲ ਕਰ ਰਹੀ ਹੈ, ਇਹਦੀਆਂ ਜਿੰਨੀਆਂ ਵੀਡੀਓ ਵੇਖ ਲਓ, ਇਸ ਮੱਛੀ ਚੋਲ ਭੈਣ ਕੀ ਲੋੜੀ ਆ, ਕੁੱਤੀ ਆ ਜਿਹੜੀ, ਇਹ ਭੈਣ ਚੋਦ ਨੇ ਇੰਨਾ ਗੰਦ ਪਾਇਆ ਤਾ, ਨਾਲ ਦੀ ਇੱਕ ਮਾਂ ਆ ਨਾਲ, ਉਹ ਐਵੇਂ ਨਾਲ ਐਕਟਿੰਗ ਕਰਦੀ ਰਹਿੰਦੀ ਹੈ, ਅਤੇ ਕੱਲ੍ਹ ਨੂੰ ਇਹੋ ਜਿਹੀ ਦਾ ਕਿਤੇ ਜੇ ਰੇਪ ਵੀ ਹੋ ਗਿਆ ਨਾ, ਅਤੇ ਕੋਈ ਪਿੱਛੇ ਨਾ ਜਾਇਓ, ਕੋਈ ਸਪੋਰਟ ਨਾ ਕਰਿਓ, ਮੈਂ ਪਲੀਜ਼ ਰਿਕੁਐਸਟ ਕਰਦਾ ਵੀ ਇਹੋ ਜਿਹੀ ਕੁੜੀ ਨਾਲ ਜੇ ਧੱਕਾ ਹੋ ਵੀ ਜਾਂਦਾ ਨਾ ਕਿਤੇ, ਕੋਈ ਸਪੋਰਟ ਨਾ ਕਰਿਓ, ਕੋਈ ਮੋਮਬੱਤੀਆਂ ਲੈ ਕੇ ਨਾ ਜਸਟਿਸ ਜਸਟਿਸ ਦੇ ਨਾਅਰੇ ਨਾ ਲਾਇਓ, ਕਿਉਂਕਿ ਇਹ ਆਪਣੀ ਮੌਤ ਆਪ ਬੁਲਾ ਰਹੀਆਂ, ਇਹ ਆਪ ਕਹਿ ਰਹੀਆਂ ਵੀ ਆ ਮੈਨੂੰ ਚੋਦ, ਇਹ ਆਪ ਕਹਿ ਰਹੀਆਂ, ਇਹ ਆਪ ਭੈਣ ਚੋ ਮੰਮੇ ਦੱਸਦੀਆਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਸਾਲਾ ਇਹਦੇ ਲਾਗੇ ਚਾਗੇ ਮੁਹੱਲੇ 'ਚ ਕੋਈ ਭੈਣ ਚੋ ਮਰਦ ਨਹੀਂ ਹੈ, ਕੋਈ ਭੈਣ ਚੋ ਸਮਝਦਾਰ ਇਨਸਾਨ ਨਹੀਂ ਹੈ, ਕੋਈ ਇਹੋ ਜਿਹੀ ਫੈਮਿਲੀ ਨਹੀਂ ਹੈ ਜਿਨ੍ਹਾਂ ਦੇ ਘਰਾਂ 'ਚ ਧੀਆਂ ਹੋਣਗੀਆਂ, ਕੋਈ ਇਹਨਾਂ ਮਤਲਬ ਲਾਗੇ ਚਾਗੇ ਇਹੋ ਜਿਹਾ ਨਹੀਂ ਜਿਹੜਾ ਇੰਸਟਾਗ੍ਰਾਮ ਨਹੀਂ ਚਲਾਉਂਦਾ ਹੋਏਗਾ, ਕੋਈ ਵੀ ਨਹੀਂ ਹੈ ਵੀ ਜਿਹਦੇ ਮਤਲਬ ਇਹਦੀ ਵੀਡੀਓ ਆਪਣੇ ਗੁਆਂਢ ਦੇ ਆਲੇ ਦੁਆਲੇ ਕਿਸੇ ਦੇ ਘਰ 'ਚ ਵੀਡੀਓ ਨਾ ਦੇਖੀ ਜਾਂਦੀ ਹੋਏ, ਵੀ ਇਹਨੂੰ ਜਾ ਕੇ ਭੈਣ ਕੇ ਲੋੜੀ ਨੂੰ ਪੁੱਛੋ, ਇਹਨੂੰ ਤਾਂ ਪੁੱਛੋ ਕੁੱਤੀ ਨੂੰ, ਉਹਦੀ ਮਾਂ ਨੂੰ ਪੁੱਛੋ ਵੀ ਤੁਹਾਡੀ ਭੈਣ ਨੂੰ ਲੁੱਲ ਚਾੜਿਆ, ਤੁਹਾਡੀ ਨੂੰ ਕੀ ਗੰਦ ਪਾਇਆ ਦਾ, ਹੈਂ ਕੁੜੀ ਤੇਰੀ ਸ਼ਰਿਆਮ ਭੈਣ ਚੋਂ ਤਾਂ ਆਪਣੇ ਮੰਮੇ ਦੱਸਦੀ ਫਿਰਦੀ ਹੈ, ਜਿਹੜੀ ਵੀਡੀਓ ਵੇਖ ਲਓ, ਜਿਹੜੀ ਵੀਡੀਓ ਵੇਖ ਲਓ, ਮਤਲਬ ਖੂਨ ਖੋਲਦਾ ਇਹੋ ਜਿਹਾ ਨੂੰ ਵੇਖ ਕੇ ਵੀ ਭੈਣ ਚੋਂ ਕਿੱਦਾਂ ਲੋਕ ਯਾਰ, ਲਾਗੇ ਚਾਗੇ ਵਾਲੇ ਕਿੱਦਾਂ ਦੇ ਲੋਕ ਨੇ ਯਾਰ, ਜੇ ਇਹ ਕਰ ਰਹੀ ਹੈ ਇਹਨੂੰ ਅੱਛੇ ਵਿਊਜ਼ ਆ ਰਹੇ ਹੈ, ਚੰਗੇ ਵਿਊ ਆਉਂਦੇ ਇਹਨਾਂ ਨੂੰ, ਮਿਲੀਅਨ 'ਚ ਚੱਲ ਜਾਂਦੀ ਇਹਨਾਂ ਦੀ ਵੀਡੀਓ, ਇਹੋ ਚੀਜ਼ਾਂ ਕਰ ਕਰਕੇ, ਅਤੇ ਕੀ ਗੱਲ ਲਾਗੇ ਵਾਲੀਆਂ ਗੁਆਂਢੀ ਹੋਰ ਕੁੜੀਆਂ ਜਿਹੜੀਆਂ ਉਹ ਨਹੀਂ ਕਰਨਗੀਆਂ ਦੀ ਕਾਪੀ, ਇਹਦੀ ਭੈਣ ਚੋ ਨੂੰ ਕੋਈ ਮਤਲਬ ਉਹਨਾਂ ਦੇ ਲਾਗੇ ਚਾਗੇ ਬੰਦਾ ਨਹੀਂ ਹੈ, ਕੋਈ ਚੰਗਾ ਮੋਤਵਾਰ, ਕੋਈ ਸਰਪੰਚ, ਕੋਈ ਭੈਣ ਚੋਦ ਜਾ ਕੇ ਇਹਦੇ ਘਰ ਚੰਡਾ ਮਾਰੋ, ਉਹਦੇ ਭੈਣ ਦੀ ਲੋੜੀ ਦੇ, ਇਹੋ ਜਿਹੀਆਂ ਨਾ ਰੇਪ ਇਹੋ ਜਿਹੀਆਂ ਨਾ ਹੋਣਾ ਚਾਹੀਦਾ, ਉਹ ਵਿਚਾਰੀਆਂ ਨਜਾਇਜ਼ ਜੀ ਇਹੋ ਜਿਹੀਆਂ ਨੂੰ ਵੇਖ ਵੇਖ ਕੇ ਇਹ ਤਾਂ ਕਾਬੂ ਚੜ੍ਹਦੀਆਂ ਨਹੀਂ, ਅਤੇ ਜਿਹੜੇ ਠਰਕੀ ਹੈ ਭੈਣ 'ਚ ਦਿਮਾਗ ਖਰਾਬ ਹੋ ਜਾਂਦਾ ਵਿਚਾਰੇ, ਕਾਬੂ ਕੋਈ ਹੋਰ ਚੜ੍ਹ ਜਾਂਦਾ ਉਹਨਾਂ ਦੇ, ਅਤੇ ਫਿਰ ਬਾਅਦ 'ਚੋਂ ਚੱਲ ਜਾਂਦੇ ਜੀ ਆਓ ਜੀ ਸਾਨੂੰ ਜਸਟਿਸ ਦਵਾਓ, ਕਿਉਂ ਨਾ, ਜਦੋਂ ਤੱਕ ਇਹੋ ਜਿਹੀ ਕੋਈ ਜਿਹੜੀ ਫੇਮਸ ਗਸ਼ਤੀ ਦਾ ਜਦੋਂ ਕਾਂਡ ਨਹੀਂ ਨਾ ਹੋਏਗਾ ਜਦੋਂ ਤੱਕ, ਉਦੋਂ ਤੱਕ ਨਹੀਂ ਹਟਣਾ ਉਹਨਾਂ ਨੇ,
ਤੇ ਉਹ ਸਮਾਂ ਦੂਰ ਨਹੀਂ ਹੈ ਕਿਉਂਕਿ ਜਦੋਂ ਤੁਸੀਂ ਆਪ ਲੋਕਾਂ ਨੂੰ ਕਹਿ ਰਹੇ ਹੋ ਨਾ ਆਓ ਆਓ ਚੜੋ ਸਾਡੇ ਤੇ ਜੇ ਕੋਈ ਚੜ ਗਿਆ ਨਾ ਤੇ ਮੇਰੇ ਹਿਸਾਬ ਨਾਲ ਫਿਰ ਕਾਨੂੰਨ ਉਹਨੂੰ ਸਜ਼ਾ ਨਾ ਦੇ ਪਹਿਲਾਂ ਦੀ ਵੀਡੀਓ ਵੇਖੇ ਵੀ ਖੁਦ ਬੁਲਾਉਂਦੀ ਰਹੀ ਹੈ ਗਸ਼ਤੀ ਦੀ ਬੱਚੀ ਬਹੁਤ ਗੰਦ ਅਤੇ ਕਹਿੰਦੇ ਇੱਕ ਪਾਸੋਂ ਕਹਿਣਗੇ ਜੀ ਕੁੜੀਆਂ ਨੂੰ ਮਤਲਬ ਦੱਬਿਆ ਜਾ ਰਿਹਾ ਕੁੜੀਆਂ ਨਾਲ ਮਤਲਬ ਇਨਸਾਫ਼ ਨਹੀਂ ਹੁੰਦਾ ਕੁੜੀਆਂ ਨੂੰ ਹੱਕ ਨਹੀਂ ਮਿਲਦੇ ਕੁੜੀਆਂ ਵਿਚਾਰੀਆਂ ਅੱਜ ਵੀ ਤੰਗ ਨੇ ਕੁੜੀਆਂ ਦੀ ਲਾਈਫ ਕਿੰਨੀ ਔਖੀ ਆ ਕਹਿਣ ਨੂੰ ਜੋ ਮਰਜ਼ੀ ਆ ਉੱਚਾ ਦਰਜਾ ਦੇਣਾ ਚਾਹੀਦਾ ਆ ਕਿਉਂਕਿ ਇੱਕ ਲੇਡੀ ਦੇ ਥਰੂ ਹੀ ਇਹ ਸੰਸਾਰ ਬਣਿਆ ਤੇ ਇੱਕ ਪਾਸੇ ਤੁਸੀਂ ਆਹ ਦੇਖੋ ਆਹ ਦੇਖੋ ਇਹ ਵਾ ਇੰਸਟਾਗ੍ਰਾਮ 'ਤੇ ਅੱਜ ਕੱਲ੍ਹ ਕੁੜੀਆਂ ਦੀ ਲਾਈਫ ਹੋਰ ਅੱਤੋ ਉੱਚਾ ਕਿੰਨਾ ਉੱਚਾ ਦਰਜਾ ਦੇ ਦੀ ਇਹਨਾਂ ਨੂੰ ਹੋਰ ਕੀ ਆਜ਼ਾਦੀ ਚਾਹੀਦੀ ਹੈ ਇਹਨਾਂ ਨੂੰ ਦੱਸੋ ਲਾਹਨਤ ਆ ਯਾਰ ਭੈਣ 'ਚੋਂ ਲਾਹਨਤ ਆ ਲੋਕ ਆ ਜਿਹੜਾ ਗੰਦ ਪਾਇਦਾ ਇਹਨਾਂ ਦੀ ਭੈਣ ਨੂੰ ਇਹਨਾਂ ਦੀ ਲੈਨ 'ਚ ਲਾ ਕੇ ਇਹਨਾਂ ਦੀ ਬੁੰਡ 'ਚ ਗੋਲੀਆਂ ਮਾਰ ਦਿਓ ਯਾਰ ਬਸ ਅੱਜ ਦੀ ਇਹੋ ਹੀ ਵੀਡੀਓ ਬਾਈ ਮੈਂ ਤਾਂ ਬਸ ਪਰੇਸ਼ਾਨ ਹੋ ਗਿਆ ਵੀ ਲੋਕ ਗੰਦ ਪਾਉਣ ਵਾਲਿਆਂ ਦੇ ਨਾਲ ਹੈ ਜਿਹੜੇ ਉਹਦੇ ਗੰਦ ਦੇ ਖਿਲਾਫ ਬੋਲਦੇ ਆ ਉਹ ਮਾੜੇ ਲੱਗਦੇ ਆ ਚਲੋ ਬਾਕੀ ਕੋਈ ਨਹੀਂ ਉਹ ਪਰਮਾਤਮਾ ਦੇਖ ਰਿਹਾ ਬਾਕੀ ਇਹ ਗੰਦ ਥੋੜ੍ਹੀ ਦੇਰ ਹੀ ਚੱਲਣਾ ਹੋਰ ਨਹੀਂ ਚੱਲਣਾ ਇਹ ਬਸ ਇਹਨਾਂ ਦਾ ਟਾਈਮ ਬਸ ਸ਼ੁਰੂ ਹੈ ਮਾੜਾ ਹੁਣ ਪੁੱਠੀ ਗਿਣਤੀ ਇਹਨਾਂ ਦੀ ਬਸ ਸ਼ੁਰੂ ਹੈ ਇਹ ਥੋੜ੍ਹਾ ਚਿਰ ਹੀ ਆ ਹੋਰ ਆਉਣ ਵਾਲੇ ਟਾਈਮ 'ਚ ਇਹਨਾਂ ਦਾ ਉਹ ਹਾਲ ਹੋਣਾ ਹੈ ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹਨਾਂ ਵੀਡੀਓ ਪੂਰੀ ਦੇਖੀ ਹੈ ਪਲੀਜ਼ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਅਤੇ ਲਾਈਕ ਜ਼ਰੂਰ ਕਰ ਦਿਓ ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਬਾਕੀ ਮਿਲਦੇ ਹਾਂ ਨਵੀਂ ਵੀਡੀਓ 'ਚ ਤਦ ਤੱਕ ਲਈ